ਇਹਨਾਂ ਨੂੰ ਰਲ ਕੇ ਬਹਿ ਨਹੀਂ ਮੈਂ ਦੇਣ ਲੱਗਾ। ਉਹ ਨਿੱਕਿਆ ਤੇਰੇ ਮੈਨੂੰ ਬੜੇ ਲਾਮੇ ਮਿਲਦੇ ਨੇ। ਤੇਰਾ ਟੁਰਨਾ ਫਿਰਨਾ ਚੰਗਾ ਨਹੀਂ। ਤੇਰੀ ਬੈਠ ਕੇ ਭੈੜਿਆਂ ਬੰਦਿਆਂ ਨਾਲ ਤੇ ਛੱਡ ਦੇ। ਉਹ ਤੈਨੂੰ ਕਿਨੇ ਦੱਸ ਛੜਿਆ ਕਿ ਮੈਂ ਭੈਣਿਆਂ ਬੰਦਿਆਂ ਨਾਲ ਫਿਰਨਾ ਟੁਰਨਾ? ਮੈਂ ਉਸ ਬੰਦੇ ਦਾ ਤੈਨੂੰ ਨਾਂ ਦੱਸਾਂ, ਤੂੰ ਜਾ ਕੇ ਉਹਦੇ ਗੱਲ ਭਾਵੇਂ। ਇਹ ਗੱਲ ਪੂਰਾ ਪਿੰਡ ਕਰਦਾ ਪਿਆ। ਮੈਂ ਕਿਹਦਾ ਮੂੰਹ ਢੱਕਾਂ? ਤੂੰ ਇਨਸਾਨ ਬਣ ਜਾ। ਉਹ ਭਾਈ ਗੱਲ ਸੁਣ ਮੇਰੀ, ਮੈਂ ਆਪਣੇ ਯਾਰ ਨਹੀਂ ਛੱਡ ਸਕਦਾ। ਪਿੰਡ ਵਾਲੇ ਗੱਲਾਂ ਕਰਦੇ ਨੇ ਤੇ ਕਰਨ, ਠੀਕ ਏ? ਜੇ ਤੈਨੂੰ ਚੰਗਾ ਨਹੀਂ ਨਾ ਲੱਗਦਾ ਤੇ ਤੂੰ ਆਪਣਾ ਕੰਮ ਕਰ ਤੇ ਮੈਂ ਆਪਣਾ ਕੰਮ ਕਰਨਾ। ਲੱਗਦਾ ਸ਼ਰੀਕਾਂ ਘਰ ਅੱਗ ਲੱਗ ਗਈ ਏ। ਇਹ ਹੁਣ ਮੈਂ ਬੁੱਝਣ ਨਹੀਂ ਦੇਣੀ, ਇਹਦਾ ਫਾਇਦਾ ਚੁੱਕਨੇ ਆ। ਮੈਂ ਤੈਨੂੰ ਪਿਆਰ ਨਾਲ ਸਮਝਾਉਣਾ ਪਿਆ, ਤੂੰ ਰੌਲਾ ਪਾ ਕੇ ਪੂਰੇ ਪਿੰਡ ਨੂੰ ਸੁਣਾਉਣਾ ਪਿਆ। ਤੂੰ ਪਿਆ ਮੈਨੂੰ ਮਿਹਣੇ ਮਾਰਨਾ, ਤੈਨੂੰ ਮੇਰੇ ਯਾਰ ਚੁੱਭਦੇ ਨੇ। ਜੇ ਰਹੀ ਗੱਲ ਪਿੰਡ ਵਾਲਿਆਂ ਦੀ ਤੇ ਮੈਂ ਉਹਨਾਂ ਦਾ ਮੂੰਹ ਬੰਦ ਕਰ ਲਾਂਦਾ ਪਈ। ਤੇ ਤੂੰ ਆਪਣਾ ਕੰਮ ਕਰ ਤੇ ਮੈਂ ਆਪਣਾ ਕੰਮ ਕਰਨਾ। ਭਾਈ ਉਹ ਤੇਰੇ ਤੋਂ ਨਿੱਕਾ ਸੀ, ਮੈਂ ਉੱਥੇ ਖਲੋ ਕੇ ਵੇਂਦਾ ਹਾਂ ਪਿਆ, ਤੂੰ ਉਹਨੂੰ ਸਮਝਾਉਂਦਾ ਹਾਂ ਪਿਆ, ਉਹ ਤੇਰੇ ਹੱਥੀ ਪੈਂਦਾ ਸੀ ਪਿਆ। ਲੁੱਡਾ ਲੱਗਦਾ ਨਾ ਤੇ ਥੋੜਾ ਸਾ ਜਜ਼ਬਾਤੀ ਏ, ਤੇ ਮੈਂ ਉਹਨੂੰ ਪਿਆਰ ਨਾਲ ਸਮਝਾ ਦਿਆਂਗਾ, ਮੇਰੀ ਗੱਲ ਸਮਝ ਜਾਏਗਾ। ਭਾਈ ਸਮਝਾਉਣ ਹੁਣ ਰਹਿ ਕੀ ਗਿਆ? ਉਹਨੇ ਅੱਜ ਲਾਹ ਪਾ ਕੇ ਤੇਰੇ ਹੱਥ ਫੜਾ ਛੜੀ ਹੈ। ਪੂਰਾ ਪਿੰਡ ਪਿਆ ਗੱਲਾਂ ਕਰਦਾ, ਜਾਨ ਛੜੀਂਦੀ ਦਾ ਛਡਾਲ ਹੈ। ਇਹ ਤੂੰ ਵੀ ਨਾ ਪਿੰਡੇ ਬਿਸਤ ਹੋ ਜੀ, ਪਿੰਡ ਵਾਲੇ ਬੜੇ ਤੇਰੀ ਇੱਜ਼ਤ ਕਰਦੇ ਨੇ। ਮੇਰਾ ਉਹ ਭਰਾ ਏ, ਥੋੜਾ ਜਜ਼ਬਾਤੀ ਏ, ਛੋਟੀਆਂ ਵੱਡੀਆਂ ਗਲਤੀਆਂ ਹੋ ਹੀ ਜਾਂਦੀਆਂ ਨੇ। ਤੇ ਕੋਈ ਨਹੀਂ ਗੱਲ, ਮੈਂ ਉਹਨੂੰ ਸਮਝਾਵਾਂਗਾ, ਉਹ ਸਮਝ ਜਾਏਗਾ। ਉਹ ਕੋਈ ਨਹੀਂ ਗੱਲ ਆਸਫ, ਇਹ ਭਰਾਵਾਂ 'ਚ 19-20 ਹੋ ਹੀ ਜਾਂਦੀ ਏ। ਉਹ ਥੋੜਾ ਜਿਹਾ ਜਜ਼ਬਾਤੀ ਹੋ ਗਿਆ, ਗੁੱਸਾ ਆਇਆ, ਤੇ ਉਹਨੂੰ ਮੈਂ ਸਮਝਾਵਾਂਗਾ, ਉਹ ਮੇਰੀ ਗੱਲ ਸਮਝ ਜਾਏਗਾ। ਹੁਣ ਜਾਣਾ ਰੇ ਮੈਂ ਨਿੱਕੇ ਭਰਾ ਕੋਲ, ਇਹਨਾਂ ਲੜਾਈ ਹੁਣ ਮੈਂ ਮੁੱਕਰ ਨਹੀਂ ਦੇਣੀ ਹੈ। ਇਹਨਾਂ ਭਰਾਵਾਂ ਦਾ ਬੜਾ ਸਲੂਕ ਸੀ, ਸਾਡੇ ਸ਼ਰੀਕਾਂ ਦਾ ਕੀ ਫਾਇਦਾ ਜਿਹੜਾ ਲੜਾਈ ਮੁੱਕ ਜਾਣੀ ਹੈ। ਉਹ ਯਾਰ ਵੱਡੇ ਭਰਾ ਨਾਲ ਲੜਾਈ ਹੋ ਗਈ ਏ, ਐਵੇਂ ਉਹਨੇ ਜਾਣ ਕੇ ਦਿਮਾਗ ਖਰਾਬ ਕੀਤਾ ਏ। ਨਾਲੇ ਉਹਨੂੰ ਕਰਕੇ ਦੇਈਦਾ, ਵਿਹਲਿਆਂ ਨੂੰ ਰੱਖੀਦਾ, ਤੇ ਵਿਹਲੇ ਹੀ ਸਾਡੇ ਨਾਲ ਲੜਦਾ ਹੁੰਦਾ। ਤੂੰ ਯਾਰਾਂ ਨਾਲ ਨਾ ਫਿਰਿਆ ਕਰ, ਮੈਂ ਯਾਰ ਨਹੀਂ ਛੱਡ ਸਕਦਾ। ਓਏ ਆ ਵੀ ਆਸਫ, ਖੈਰ ਹੀ ਆ? ਭਾਜੀ ਉੱਥੇ ਖਲੋ ਕੇ ਮੈਂ ਵੇਂਦਾ ਹਾਂ ਪਿਆ, ਜਿਵੇਂ ਵੱਡਾ ਭਰਾ ਤੁਹਾਡੇ ਹੱਥੀ ਪਏ ਆ ਸੀ। ਸਾਰੀ ਉਮਰ ਤੂੰ ਕਮਾ ਕੇ ਖਵਾਇਆ ਉਹਨਾਂ ਨੂੰ, ਹੈ ਉਹ ਵੱਡਾ, ਬਾਕੀ ਨਿੱਕੇ ਦਾ ਵੀ ਖਿਆਲ ਕਰਨਾ ਚਾਹੀਦਾ। ਤੇਰੇ ਤੋਂ ਬਗੈਰ ਕਿਸੇ ਕੰਮ ਦਾ ਨਹੀਂ ਹੈ। ਉਹ ਕੋਈ ਗੱਲ ਨਹੀਂ ਆਸਫ, ਭਾਈਦਿਆਂ ਨੂੰ ਵਾਹਨ ਇੱਕੋ ਜਿਹੇ ਹੁੰਦੇ ਨੇ, ਠੀਕ ਏ? ਜਿਵੇਂ ਉਹ ਕਰੇ ਤਾਂ ਮੈਂ ਵੀ ਕਰ ਲਾਂਦਾ। ਬੜੀ ਚਿਰ ਉਹਦੀ ਹਯਾ ਕੀਤੀ ਏ, ਸਹੀ, ਹੁਣ ਮੇਰੇ ਕੋਲੋਂ ਨਹੀਂ ਹੁੰਦੀ। ਠੀਕ ਹੈ ਫਿਰ ਭਾਜੀ, ਮੈਂ ਚੱਲਣਾ ਵਾਂ। ਠੀਕ ਹੈ ਆਸਫ। ਠੀਕ ਹੈ। ਲੈ ਹਾਂ, ਅੱਗੇ ਵੱਡੇ ਘਰ ਅੱਗ ਲਾਈ ਸੀ, ਹੁਣ ਨਿੱਕੇ ਘਰ ਵੀ ਅੱਗ ਲਾ ਚੱਲਾਂ ਵਾਂ। ਇਹਨਾਂ ਨੂੰ ਰਲ ਕੇ ਬਹਿਣ ਨਹੀਂ ਦੇਣਾ, ਪੂਰਾ ਸ਼ਰੀਕਾ ਕੁੱਟਣ ਦਾ ਸਵਾਦ ਆਵੇਗਾ। ਕਿੱਥੇ ਯਾਰ ਟੁਰ ਗਿਆ ਸਵੇਰ ਦੇ, ਤੈਨੂੰ ਘਰ ਢੀਕਣੇ ਪਏ, ਸਾਰਾ ਦਿਹਾੜੀ ਬਾਹਰ ਹੀ ਤੂੰ ਕੱਢ ਛੱਡਦਾ। ਲੈ ਹਾਂ, ਤੂੰ ਘਰ ਵਿਹਲਾ ਬਹਿ ਰਿਹਾ ਕਰ, ਉਹਨਾਂ ਘਰ ਮੈਂ ਅੱਗ ਲਾ ਆਇਆ, ਵੱਡੇ ਘਰ ਵੀ ਛੋਟੇ ਘਰ ਵੀ। ਉਹ ਕਿਹਨਾਂ ਘਰ? ਉਹ ਚਾਚੇ ਦੇ ਪੁੱਤਰ ਆਪਸ ਵਿੱਚ ਲੜ ਪਏ ਨੀ। ਅੱਛਾ ਜੀ, ਹਾਂਜੀ। ਕੀ ਆਖ ਕੇ ਆਇਆ? ਉਹਨਾਂ ਨੂੰ ਮੈਂ ਸ਼ੈਤਾਨੀ ਕਰਕੇ ਆਇਆ, ਦੂਆਂ ਘਰਾਂ ਜਾ ਦੂਆਂ ਫੇਰਾ ਮਾਰ ਆਇਆ। ਦੂਆਂ ਫੇਰਾ ਮਾਰ ਆਇਆ। ਇਹਨਾਂ ਨੂੰ ਲੜਾ ਕੇ ਰੱਖ, ਚੰਗੀ ਤਰ੍ਹਾਂ ਇਕੱਠਿਆਂ ਨਹੀਂ ਬਹਿਣ ਦੇਣਾ। ਠੀਕ ਹੈ। ਟੁੱਕਰ ਦੀ ਬਰਕੀ ਖਾਣ ਲੱਗ ਪਏ ਨੇ। ਠੀਕ ਹੋ ਗਿਆ। ਇਹਨੂੰ ਪਾੜ ਕੇ ਰੱਖਣਾ ਅੱਜ ਤੋਂ ਬਾਅਦ ਦੂਆਂ ਨੂੰ। ਠੀਕ ਹੈ। ਮੈਂ ਵੀ ਹੁਣੇ ਫੇਰਾ ਮਾਰਾਂ ਦਾ। ਠੀਕ ਹੈ। ਮੁਤਮਿਨ ਵੀ ਨਹੀਂ ਹੋਣ ਦੇਣਾ ਕਿ ਸ਼ੱਕ ਨਾ ਹੋਵੇ। ਠੀਕ ਹੈ। ਬਾਕੀ ਇਹਨਾਂ ਨੂੰ ਦੋਵਾਂ ਨੂੰ ਤਰਾ ਤਰੂ ਕੇ ਨਾ ਆਪਸ ਵਿੱਚ ਲੜਾਈਏ। ਠੀਕ ਹੋ ਗਿਆ। ਆਹੋ ਠੀਕ ਹੈ। ਸ਼ਰੀਕਾ ਪੂਰਾ ਕੁੱਟਣਾ ਹੈ। ਅਸੀਂ ਬਾਹਰ ਖਲੋਤੇ ਹੋਏ ਜਾਣ ਕੇ ਰੇਸਾਂ ਦਿੰਦੇ ਨੇ 125 ਦੀਆਂ। ਇੱਕ ਗੱਡੀ ਤੇ ਬਹਿ ਕੇ ਅੱਜ ਨੂੰ ਲੱਗਾ ਜਾਂਦਾ, ਇੱਕ 125 ਤੇ ਬਹਿ ਕੇ ਅੱਜ ਨੂੰ ਲੱਗਾ ਜਾਂਦਾ। ਖੂਨ ਖੋਲਦਾ ਮੇਰਾ। ਇਹਨਾਂ ਨੂੰ ਵੱਟ ਕੱਢਣੇ ਨੇ ਸਾਰੇ। ਠੀਕ ਹੈ, ਮਗਾ ਟੈਨਸ਼ਨ ਨਾ ਲੈ ਤੂੰ, ਬਚਾ ਕੇ ਰੱਖ। ਠੀਕ ਹੈ। ਉਹ ਕੋਈ ਗੱਲ ਨਹੀਂ ਯਾਰ, ਲੜਾਈਆਂ ਹੁੰਦੀਆਂ ਹੀ ਰਹਿੰਦੀਆਂ ਨੇ, ਕੋਈ ਨਹੀਂ, ਕੋਈ ਮਸਲਾ ਨਹੀਂ। ਆ ਬਈ ਰਜ਼ਾ, ਖੈਰ ਹੀ ਆ? ਕੀ ਭਾਈ ਜੀ ਲੜਾਈ ਹੋ ਗਈ ਏ? ਮੈਂ ਸੁਣਿਆ ਲੜਾਈ ਹੋਈ ਏ। ਤੇ ਯਾਰ ਸਲੂਕ ਨਾ ਰਵੀ ਦਾ
ਵੱਡਾ ਭਰਾ ਹੈ ਤੇਰਾ, ਕੋਈ ਨਹੀਂ ਖੈਰ ਸੱਲਾ ਹੈ। ਯਾਰ ਮੈਂ ਉਹਦੇ ਨਾਲ ਗੱਲ ਹੀ ਨਹੀਂ ਪਹਿਲਾਂ ਕੀਤੀ, ਉਹਨੇ ਲੜਾਈ ਸ਼ੁਰੂ ਕੀਤੀ ਏ। ਮੈਨੂੰ ਆਂਦਾ ਤੂੰ ਆਪਣੇ ਯਾਰਾਂ ਨਾਲ ਨਾ ਫਿਰਿਆ ਟੋਕ, ਤੇਰਾ ਚਾਲ ਚੱਲਣ ਨਹੀਂ ਸਹੀ, ਤੂੰ ਨਸ਼ਾ ਤਮਾਸ਼ੇ ਕਰਨਾ ਹੈ। ਮੈਨੂੰ ਉੱਥੇ ਪਤਾ ਲੱਗਾ, ਮੈਂ ਕਿਹਾ ਪਤਾ ਤੇ ਕਰ ਆਵਾਂ, ਨਹੀਂ ਕੰਮ ਇਹ ਚੰਗਾ ਲੱਗਦਾ। ਵੱਡਾ ਭਰਾ ਹੈ, ਕੋਈ ਹੱਥ ਚੁੱਕ ਵੀ ਲਵੇ ਤਾਂ ਖੈਰ ਹੈ, ਤੂੰ ਨਾ ਯਾਰ ਚੁੱਕੀ। ਚਲੋ ਜਿਹੜੀ ਹੋਈ ਵੇਖੀ ਜਾਏਗੀ, ਬੜਾ ਚਿਰ ਉਹਦੀ ਯਾ ਕਰ ਲਈ ਏ, ਹੁਣ ਨਹੀਂ ਮੇਰੇ ਕੋਲ ਹੁੰਦੀ। ਸਹੀ ਹੈ ਨਾ, ਵੱਡਾ ਭਰਾ ਹੈ ਤੇਰਾ, ਤਾਂ ਤੂੰ ਨਾ ਹੱਥ ਤੇ ਚੁੱਕੀ। ਖੈਰ ਵੱਡਾ ਚੰਗਾ ਨਹੀਂ ਸੂ ਕੀਤਾ ਮੇਰੇ ਹਿਸਾਬ ਨਾਲ, ਕਮਾਂਦਾ ਵੀ ਸਾਰਾ ਕੁਝ ਤੂੰ ਹੀ ਸੈਂ, ਕੀਤੀ ਹੁਣ ਜ਼ਿਆਦਤੀ ਸੂ। ਚਲ ਖੈਰ ਸੱਲਾ, ਆਖੀ ਕੱਖ ਨਾ ਸੂ। ਇਹਨੂੰ ਆਂਦੇ ਨੇ ਆਖਣਾ ਧੀ ਨੂੰ ਤੇ ਸਮਝਾਉਣਾ ਨੂੰਹ ਨੂੰ। ਅੱਗ ਵੀ ਲਾ ਚੱਲਾਂ, ਸਮਝਾ ਵੀ ਚੱਲਾਂ, ਇਹਨਾਂ ਨੂੰ ਰਲ ਕੇ ਬਹਿਣ ਨਹੀਂ ਮੈਂ ਦੇਣ ਲੱਗਾ।